मेरे दादी ने मैं दादी को लेके वैगुरु बहुत चढ़ दिया कला च लियावे मतलब के फिल्म थोड़ी बहुत हिट होएगी दूर पहुंचे हुए बच्चे नेड़े लियांदे ने और इस फिल्म दे जो मैसेज दिता है बहुत ही वधिया मैसेज है बच्चों लिए भी मैं हर बच्चों को लेके नहीं आया मेरी बहुत वड्डी भूल रह गई अज मैं बच्चों लेके नहीं आया बिल्कुल दिखाने चाहिए और मैं अपने परिवार नाल देखने वाली फिल्म है बहुत वधिया फिल्म बहुत अच्छी मूवी थी बहुत अच्छा मैसेज था और सबको देखनी चाहिए पंजाबी फिल्मां बनदियां रहन ते असीं आंदे रहन देखण ही वई बहुत वधिया सी बच्चों प्रति बहुत अच्छी सी अलग जहाजा योका जो कुछ हो रहा डिफाइन किया बहुत फिल्म बहुत बहुत नजारे आ गए मैसेज बहुत सोहना बहुत मतलब करैक्टर वाइज होर भी सारिया जो भी उन्होंने एक मैसेज दिता है कि किदा मतलब असि लाइफ च कुछ भी मतलब फैमिली पिक्चर आ देखो जरूर देखो विक्टर बात भाजी फिल्म बहुत ही वधिया सी बहुत शानदार फिल्म सी मेरी वाइफ इतों की कौंसलर है सानू इतने इनवाइट किया गया है फिल्म लिए प्रीमियर लिए और मैं तह दिलो धन्यवाद मेरे वीर दा जिन्होंने सानू इनवाइट किया और इस फिल्म दे जो मैसेज दिता है बहुत ही वधिया मैसेज है बच्चों लिए भी मैं हर बच्चों लेके नहीं आया मेरी बहुत वड्डी भूल रह गई अज मैं बच्चों लेके नहीं आया मैं बिल्कुल दिखाने चाहिए और मैं अपने परिवार नाल देखने वाली फिल्म है मेरा जिम्मे वार्ड है वार्ड के 4000 के करीब मेरे नाल जुड़े हुए लोग है मैं सबनों रिक्वेस्ट करा जरूर देख के आ फिल्म लिए थैंक यू सर रिक्वेस्ट करा और मैं थोड़ा चैनल की है जी पंजाबी स्टेशन मैं इसनों भी लाइक करा जो सू कर रहे हो फिल्म प्रमोट कर रहे हो और बहुत वधिया बहुत वधिया फिल्म बहुत अच्छी मूवी थी बहुत अच्छा मैसेज था और सबको देखनी चाहिए हाँ जी बहुत वधिया मैसेज दिता है बाबे नानक विच किरत करो दा दिता गया कि अपने हत्थी किरत करनी चाहिए है बच्चों नूं ते नाले बजुर्गों की सेवा करनी चाहिए है बहुत वधिया फिल्म है जी ते रब अगे दुआ कर दिया कि यह फिल्म बहुत ज़्यादा चले सर बहुत वधिया पिक्चर लगी फुल इंजॉयमेंट सी ते अपने बच्चों नूं बहुत वधिया मैसेज दिता है कि बच्चा सेवा करो बजुर्गों की ते अपने बहुत बहुत वधिया दिता बहुत वधिया मैसेज मिलिया है जो अज प्यार अजक नहीं प्यार है वह मूवी देख के समझ आए बच्चों तो थोड़ी मूवी बहुत वधिया सक्सैसफुल हो साहब इस पिक्चर च मतलब कि सारा कुछ दस्या गया है जिमें बजुर्गों की सेवा करनी बच्चों प्रेरित कर रहा है ना कमां लई नहीं मैं जिमें अजक जनरेशन का कम ही नहीं कर पाती उमें अच्छा एक मैसेज दिता उन्होंने बहुत अच्छी मैं कहती बहुत ज़्यादा चले इवें दंजाबी फिल्मा बनदिया रहन तो असी आते रहन देख इवें बहुत वधिया सी बच्चों प्रति बहुत अच्छी सी फिल्म देखो दादे पोते दा जो रिश्ता हाँ बहुत अच्छा रिश्ता बने मतलब अगे वास्ते बच्चों के दिलों के बहुत संस्कार आए ने और बनाने वाले भी चढ़दियां कलां बख्शे वाहगुरु दादी पोती आए मेरे दादी ने मैं दादी को लेके वाहगुरु बहुत चढ़दियां कलां च लियावे मतलब कि फिल्म थोड़ी बहुत हिट होएगी ਬਹੁਤ ਵਧੀਆ ਐਕਸਪੀਰੀਅੰਸ ਰਿਹਾ ਤੇ ਮੈਂ ਸਾਰਿਆਂ ਨੂੰ ਸੁਜੈਸਟ ਕਰੂੰਗੀ ਕਿ ਲੈ ਕੇ ਆਓ ਆਪਣੇ ਦਾਦਾ ਦਾਦੀ ਮੈਂ ਆਣਾ ਨਹੀਂ ਸੀ ਪਰ ਇਹ ਮੈਨੂੰ ਜ਼ਬਰਦਸਤੀ ਲੈ ਕੇ ਅੱਜ ਤਾਂ ਕਹਿੰਦੀ ਨਹੀਂ ਮੈਂ ਵੀ ਨਹੀਂ ਜਾਣਾ ਜੇ ਤੁਸੀਂ ਨਹੀਂ ਜਾਓਗੇ ਇਸ ਕਰਕੇ ਮੈਂ ਬੱਚੇ ਦਾ ਦਿਲ ਨਹੀਂ ਤੋੜ ਸਕੀ ਹਾਂ ਹਾਂ ਬਿਲਕੁਲ ਦੇਖਣੀ ਚਾਹੀਦੀ ਆ ਬਹੁਤ ਉੱਚੇ ਚੜ੍ਹੇਗੇ ਤੁਸੀਂ ਔਸਮ ਹੈ ਯਾਰ ਔਸਮ ਮੈਸੇਜ ਫਰ ਯੂਥ ਹੈ ਨਾ ਜਿੱਦਾਂ ਅੱਜ ਕੱਲ੍ਹ ਦੇ ਪੋਤੇ ਦਾਦਿਆਂ ਨਾਲ ਕਰਦੇ ਨਹੀਂ ਹੈ ਕੀ ਪਤਾ ਫਿਲਮ ਨੂੰ ਦੇਖ ਕੇ ਕਰਨੀ ਲੱਗ ਜਾਣਾ ਬਹੁਤ ਵਧੀਆ ਮੂਵੀ ਆ ਭਾਜੀ ਮੈਸੇਜ ਆ ਨਵੇਂ ਯੂਥ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਆਪਣੇ ਬਜ਼ੁਰਗਾਂ ਦੀ ਬਹੁਤ ਵਧੀਆ ਬਹੁਤ ਵਧੀਆ ਦਾਦੇ ਪਿਓ ਵਿਖਾਇਆ ਜੀ ਦਾਦੇ ਪੋਤੇ ਦਾ ਬਹੁਤ ਸ਼ਾਨਦਾਰ ਲੱਗੀ ਹੈਗੀ ਹਾਂਜੀ ਬਹੁਤ ਅੱਛੀ ਅਲੱਗ ਲੱਗੀ ਕਿਹੜੀ ਚੀਜ਼ ਦੇਖੋ ਇਹਦੇ ਵਿੱਚ ਇੱਕ ਮੈਸੇਜ ਹੈਗਾ ਜਿਵੇਂ ਅੱਜ ਕੱਲ੍ਹ ਸਾਰੇ ਅਲੱਗ ਅਲੱਗ ਰਹਿ ਰਹੇ ਫੈਮਿਲੀ ਇਕੱਠੀ ਤਾਂ ਨਹੀਂ ਰਹਿ ਰਹੀ ਜੁਆਇੰਟ ਫੈਮਿਲੀ ਤਾਂ ਕੋਈ ਨਹੀਂ ਹੈ ਪਰ ਜੋ ਜਿਹੜੇ ਰਹਿ ਰਹੇ ਬਸ ਉਹ ਪਿਆਰ ਦੇ ਨਾਲ ਲਓ ਇਹਨਾਂ ਹਾਂ ਬਹੁਤ ਅੱਛੀ ਸਟਾਰ ਕਾਸਟ ਬਹੁਤ ਅੱਛੀ ਮੂਵੀ ਬਹੁਤ ਅੱਛਾ ਮੈਸੇਜ ਅਗਰ ਮੈਸੇਜ ਹੈ ਤਾਂ ਮੈਂ ਚਾਹੂੰਗੀ ਕਿ ਇੰਪਲੀਮੈਂਟ ਵੀ ਹੋ ਬਾਕਿ ਸਾਰੇ ਕਹਿੰਦੇ ਮੈਸੇਜ ਅੱਛਾ ਬਟ ਇੰਪਲੀਮੈਂਟ ਕੀ ਵੀ ਬਾਤ ਹੈ ਨਾ ਕਿ ਅਗਰ ਉਹ ਐਕਚੁਅਲ ਮੈਂ ਅਪਣਾਇਆ ਜਾਏ ਬਾਤ ਕੋ
ਭਾਜੀ ਕਿੱਦਾਂ ਲੱਗੀ ਫਿਲਮ? ਬਹੁਤ ਵਧੀਆ ਵੀਰੇ, ਬਹੁਤ ਸਾਰਾ, ਬਹੁਤ ਘੈਂਟ, ਬਹੁਤ ਘੈਂਟ, ਬਹੁਤ ਭਾਜੀ, ਬਹੁਤ ਵਧੀਆ, ਭਾਜੀ ਕਿੱਦਾਂ ਲੱਗੀ? ਬਹੁਤ ਘੈਂਟ, ਬਹੁਤ ਘੈਂਟ, ਬਹੁਤ ਵਧੀਆ ਮੈਸੇਜ ਦਿੱਤਾ ਗਿਆ ਵੀ ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰੋ, ਬਹੁਤ ਘੈਂਟ। ਮੈਂ ਫਿਲਮ ਦੇਖਾਂ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਬਹੁਤ ਅੱਛੀ ਮੂਵੀ ਹੈ, ਬਹੁਤ। ਕੀ ਨਵਾਂਪਨ ਲੱਗਿਆ? ਬਹੁਤ ਅੱਛਾ ਮੈਸੇਜ ਥਾ ਇਸਮੇਂ ਕਿ ਕੈਸੇ ਅੱਜ ਕੱਲ੍ਹ ਕੀ ਜਨਰੇਸ਼ਨ ਜੋ ਹੈ ਕਿ ਉਹ ਕੈਸੇ ਆਪਣੇ ਜੋ ਪੇਰੈਂਟਸ ਹੈ ਉਨਕੀ ਕੇਅਰ ਨਹੀਂ ਕਰਤੀ ਹੈ, ਬਟ ਕਿਸੀ ਨਾ ਕਿਸੀ ਲੈਵਲ ਪੇ ਹਮੇ ਉਹ ਕਰਨਾ ਚਾਹੀਏ ਅੱਜ। ਬਹੁਤ ਅੱਛਾ ਮੈਸੇਜ, ਬਹੁਤ ਵਧੀਆ ਫਿਲਮ ਲੱਗੀ, ਔਰ ਬੀਐਨ ਸ਼ਰਮਾ ਦਾ ਰੋਲ ਤੋਂ ਬਾ ਕਮਾਲ ਸੀ, ਬਹੁਤ ਵਧੀਆ ਮੂਵੀ, ਬਹੁਤ ਬੜੀਆ, ਬਹੁਤ ਬੜੀਆ, ਸੇਮ, ਬਹੁਤ ਬਹੁਤ ਵਧੀਆ ਮੂਵੀ। ਫਿਲਮ ਦੇਖਾਂਗੇ ਦਾਦੀ ਨੇ? ਹਾਂ, ਵੰਡਰਫੁਲ ਵੰਡਰਫੁਲ। ਪਹਿਲੀ ਇਹ ਸੀ ਜੀ ਫਿਲਮ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਪਬਲਿਕ ਰਿਵਿਊ। ਰਿਵਿਊ ਦੇ ਵਿੱਚ ਤੁਹਾਨੂੰ ਬਹੁਤ ਚੀਜ਼ਾਂ ਖਾਸ ਸੁਣਨ ਨੂੰ ਮਿਲੀਆਂ ਹੋਣੀਆਂ, ਵੇਖਣ ਨੂੰ ਮਿਲੀਆਂ ਹੋਣੀਆਂ ਕਿ ਇਸ ਫਿਲਮ ਦੇ ਵਿੱਚ ਇੱਕ ਦਾਦਾ ਪੋਤਾ ਵੀ ਵੇਖਣ ਆਏ ਸੀਗੇ, ਦਾਦੀ ਪੋਤੀ ਵੀ ਵੇਖਣ ਆਏ ਸੀਗੇ, ਔਰ ਫਿਲਮ ਦੇ ਵਿੱਚ ਇੱਕ ਚੀਜ਼ ਦੀ ਤਾਰੀਫ ਨਹੀਂ ਕਰਨੀ ਬਣਦੀ, ਫਿਲਮ ਦੇ ਵਿੱਚ ਬਹੁਤ ਚੀਜ਼ਾਂ ਦੀ ਤਾਰੀਫ ਕਰਨੀ ਬਣਦੀ ਆ। ਇਹ ਗਲਵੱਕੜੀ ਪਵਾ ਦੂ ਸਾਡੇ ਰਿਸ਼ਤਿਆਂ ਨੂੰ, ਦਾਦੇ ਪੋਤੇ ਦੀ ਗਲਵੱਕੜੀ ਪਵਾ ਦੂ, ਦਾਦੀ ਪੋਤੀ ਦੀ ਗਲਵੱਕੜੀ ਪਵਾ ਦੂ। ਇੱਕ ਮੋਹ ਦੀ ਗੱਲ ਕੀਤੀ ਗਈ ਆ, ਇੱਕ ਰਿਸ਼ਤਿਆਂ ਦੀ ਗੱਲ ਕੀਤੀ ਗਈ ਆ ਇਸ ਫਿਲਮ ਦੇ ਵਿੱਚ, ਔਰ ਇਹ ਚੀਜ਼ਾਂ ਹਾਸੇ ਹਾਸੇ ਦੇ ਰੂਪ ਦੇ ਵਿੱਚ ਸਾਨੂੰ ਵਿਖਾਈਆਂ ਗਈਆਂ, ਸਾਨੂੰ ਇੱਕ ਇੱਕ ਸਾਨੂੰ ਕਹਿ ਸਕਦੇ ਹਾਂ ਕਿ ਸਾਡੇ 'ਤੇ ਚੋਟ ਦਿੱਤੀ ਗਈ ਆ ਯਾਰ, ਸਾਡਾ ਅਤੀਤ ਕੀ ਆ, ਅਸਲ ਸਾਡੀ ਜ਼ਿੰਦਗੀ ਕੀ ਆ ਅਤੇ ਅਸੀਂ ਕਿੱਧਰ ਨੂੰ ਫਿਰ ਰਹੇ ਹਾਂ, ਔਰ ਹਾਸੇ ਹਾਸੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਬਿਆਨ ਕੀਤਾ ਗਿਆ। ਅਤੇ ਤੁਸੀਂ ਇਸ ਫਿਲਮ ਨੂੰ ਜ਼ਰੂਰ ਵੇਖੋ ਅਤੇ ਆਪਣੇ ਰਿਵਿਊ ਕੀਮਤੀ ਸਾਨੂੰ ਜ਼ਰੂਰ ਦਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਦੀ ਲੱਗੀ, ਅਤੇ ਇਸ ਫਿਲਮ ਨੂੰ ਤੁਸੀਂ ਆਪਣੇ ਪਰਿਵਾਰ ਦੇ ਨਾਲ ਵੇਖਣ ਜਾਇਓ, ਖਾਸ ਕਰਕੇ ਆਪਣੇ ਦਾਦਾ ਦਾਦੀ ਦੇ ਨਾਲ ਇਸ ਫਿਲਮ ਨੂੰ ਵੇਖਣ ਜਾਇਓ, ਤਾਂ ਕਿ ਅਸੀਂ ਉਹਨਾਂ ਨੂੰ ਵਿਖਾ ਸਕੀਏ ਉਹ ਗੱਲਾਂ, ਉਹ ਅਹਿਸਾਸ ਅਸੀਂ ਉਹਨਾਂ ਨੂੰ ਕਰਾ ਸਕੀਏ, ਆਪਣੇ ਆਪ ਨਾਲ ਉਹ ਅਹਿਸਾਸ ਕਰ ਸਕੀਏ ਜਿਹਨਾਂ ਗੱਲਾਂ ਕਰਕੇ ਅਸੀਂ ਉਹਨਾਂ ਤੋਂ ਦੂਰ ਹੋਇਆ, ਨਿੱਕੇ ਨਿੱਕੇ ਸਾਡੇ ਗੁੱਸੇ ਗਿਲੇ ਨੇ ਉਹ ਖਤਮ ਹੋ ਜਾਣੇ ਇਸ ਫਿਲਮ ਵੇਖਣ ਤੋਂ ਬਾਅਦ। ਅਤੇ ਸਾਨੂੰ ਰਿਵਿਊ ਕੀਮਤੀ ਜ਼ਰੂਰ ਦਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਦੀ ਲੱਗੀ।